ਕਈ ਜਨਮ ਦੇ ਹੁਣ ਨਾ ਵਿਛੋੜੀ ਮਾਲਕਾ ਬਾਬਾ ਕਈਆਂ ਜਨਮ ਮਾਂਦੇ ਪਿਛੜੇ ਹੁਣ ਨਾ ਵਿਛੋੜੀ ਸ਼ਹਿਨਸ਼ਾਹ ਉਸ ਜਨਮ ਵਿਛੜੇ ਤੇ ਮਾਤੋ ਜਨ ਤੁਮਾਰੇ ਸ਼ਰਮ ਦਾਸ ਆਸ ਲੱਗ ਜੀ ਦਰਸ਼ਨ ਦੇ ਪਰਮ ਸਤਿਕਾਰ ਯੋਗ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਮਹਾਰਾਜ ਜੀ ਦੀ ਪਾਵਨ ਪਵਿੱਤਰ ਉੱਚੀ ਸੁੱਚੀ ਅਤੇ ਨਿੱਘੀ ਗੋਦ ਆਨੰਦ ਮਾਣ ਰਹੀ ਗੁਰੂ ਰੂਪ ਗੁਰਸਵਾਰੀ ਸਤਸੰਗ ਜੀਓ ਆਪਣੇ ਸਮੇਂ ਅਤੇ ਸਵਾਸਾਂ ਨੂੰ ਸਫਲਿਆਂ ਕਰਨ ਵਾਸਤੇ ਜੇ ਦਾਸ ਇਹ ਗੱਲ ਕਹਿ ਦੇਵੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੋਣਗੀਆਂ। ਅੱਜ ਦੀ ਰਾਤ ਅਨੰਦਪੁਰ ਦੀ ਧਰਤੀ 'ਤੇ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦੀ 'ਚ ਬਿਤਾ ਰਹੇ ਹੋ। ਗੁਰੂ ਕੀ ਸੰਗਤ, ਇਹ ਅਨੰਦਪੁਰ ਦੀ ਧਰਤੀ ਹੈ ਜਿਸ ਦੀ ਨੀਂਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਆਪਣੇ ਪਵਿੱਤਰ ਕਰ ਕਮਲਾਂ ਨਾਲ ਰੱਖੀ। ਇਹ ਅਨੰਦਪੁਰ ਦੀ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਪਨ ਤੋਂ ਜਵਾਨੀ ਤੋਂ ਜ਼ਿੰਦਗੀ ਦੇ 33 ਵਰ੍ਹੇ ਇੱਥੇ ਗੁਜ਼ਰੇ। ਇੱਥੇ ਹੀ ਇੱਕ ਪਿਓ ਅਤੇ ਪੁੱਤਰ ਨੇ ਇੱਕ ਫੈਸਲਾ ਕੀਤਾ ਸੀ ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ। ਆਓ, ਉਹ ਸਮਾਂ ਤਾਂ ਜਾਂਦਾ ਰਿਹਾ, ਪਾਤਸ਼ਾਹ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਆਪਣੀ ਸਿਰ ਧੜ ਦੀ ਬਾਜ਼ੀ ਲਗਾ ਕੇ ਹਿੰਦੂ ਧਰਮ ਦੀ ਰੱਖਿਆ ਕੀਤੀ। ਆਓ ਆਪਾਂ ਇੱਥੇ ਇੱਕ ਫੈਸਲਾ ਕਰਕੇ ਚੱਲੀਏ, ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਸਿੱਖੀ ਲਿਆਵਾਂਗੇ, ਆਪਣੇ ਪਿੰਡਾਂ ਦੇ ਵਿੱਚ ਸਿੱਖੀ ਲਿਆਵਾਂਗੇ, ਰਿਸ਼ਤੇਦਾਰ ਸਾਕ ਸੰਬੰਧੀਆਂ ਦੇ ਵਿੱਚ ਸਿੱਖੀ ਲਿਆਵਾਂਗੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਵੇਂ ਭਾਖੜਾ ਡੈਮ ਤੋਂ ਬਿਜਲੀ ਆਉਂਦੀ ਆ, ਪਰ ਜਿਹੜੀ ਬਿਜਲੀ ਆ ਨਾ ਉਹ ਡਾਇਰੈਕਟ ਜੇ ਲਾ ਦਈਏ ਨਾ, ਡਾਇਰੈਕਟ ਕਨੈਕਸ਼ਨ ਪਹਾੜਾ ਡੈਮ ਦਾ ਦੇ ਦਈਏ, ਗੁਰੂ ਕੀ ਸੰਗਤ ਕਿਸੇ ਮੋਟਰ ਨੂੰ ਜਾਂ ਬਲਬਾਂ ਨੂੰ ਉਹਦਾ ਕਰੰਟ ਹੀ ਇੰਨਾ, ਉਹ ਬਲਬ ਫਿਊਜ ਹੋ ਜਾਂਦੇ ਨੇ, ਟਰਾਂਸਫਾਰਮਰ ਸੜ ਜਾਣਗੇ ਸਿੱਧੇ ਹੀ। ਮਾਫ ਕਰਨਾ, ਅੱਗੇ ਫੀਡਰ ਬਣਾਏ ਜਾਂਦੇ ਨੇ, ਫੀਡਰਾਂ 'ਚੋਂ ਲਾਈਨਾਂ ਨਿਕਲਦੀਆਂ ਨੇ, ਮੇਨ ਲਾਈਨਾਂ ਨਿਕਲਦੀਆਂ ਨੇ, ਛੋਟੀਆਂ ਲਾਈਨਾਂ ਤੋਂ ਜਾ ਕੇ ਅੱਗੇ ਬਿਜਲੀ ਸਪਲਾਈ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਰੱਬੀ ਸ਼ਕਤੀ ਦਾ ਸਮੁੰਦਰ ਹੈ, ਇੱਕ ਵਾਰੀ ਕਹਿ ਦੇ ਬਾਹਰ ਇਹ ਰੱਬੀ ਸ਼ਕਤੀ ਦਾ ਉਹ ਡੈਮ ਹੈ ਜਿਵੇਂ ਬਿਜਲੀ ਤੋਂ ਹਜ਼ਾਰਾਂ ਮੋਟਰਾਂ ਚੱਲ ਰਹੀਆਂ ਨੇ, ਫੈਕਟਰੀਆਂ ਚੱਲ ਰਹੀਆਂ ਨੇ, ਇੰਡਸਟਰੀਆਂ ਚੱਲ ਰਹੀਆਂ ਨੇ, ਪਰ ਪਿੱਛੇ ਕਰੰਟ ਇੱਕ ਡੈਮ ਦਾ ਹੀ ਹੈ। ਗੁਰੂ ਕੀ ਸੰਗਤ, ਇੱਕ 0 ਵਾਟ ਦੇ ਬਲਬ ਤੋਂ ਲਾ ਕੇ ਇੱਕ 25 ਜਾਂ 50-40 ਵਾਟ ਦੀ ਮੋਟਰ ਤਾਂ ਕੀ ਵੱਡੀਆਂ ਵੱਡੀਆਂ ਇੰਡਸਟਰੀਆਂ ਅਤੇ ਫੈਕਟਰੀਆਂ 'ਚ ਇੱਕ ਬਿਜਲੀ ਦਾ ਹੀ ਕਰੰਟ ਕੰਮ ਕਰਦਾ, ਇੱਕ ਵਾਰੀ ਕਹਿ ਦਿਓ ਬਾਹਰ ਨੂੰ। ਆ ਜਿੰਨੀ ਵੀ ਦੁਨੀਆ ਨਾ, ਇਹਦੇ ਵਿੱਚ ਸਿਰਫ ਅਤੇ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਕਤੀ ਕੰਮ ਕਰ ਰਹੀ ਹੈ। ਸਭ ਮੈਂ ਜੋਤ, ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ,
ਚਾਨਣ ਹੋਏ ਮਾਫ ਕਰਨਾ ਬੜੇ ਬੜੇ ਬਚਨ ਬਲਾਸ ਹੋਏ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੁਰਗੱਦੀ ਬਖਸ਼ਿਸ਼ ਕੀਤੀ ਗਈ। ਸਿੱਖਾਂ ਨੇ ਆਖਿਆ ਸੀ ਕਲਗੀਆਂ ਵਾਲਿਆ ਇਹ ਗੁਰੂ ਗ੍ਰੰਥ ਸਾਹਿਬ 'ਚ ਵੀ ਤੁਹਾਡੇ ਜਿੰਨੀ ਸ਼ਕਤੀ ਹੈ। ਮਹਾਰਾਜ ਕਹਿੰਦੇ ਮੇਰੇ ਜਿੰਨੀ ਸ਼ਕਤੀ। ਪਾਤਸ਼ਾਹ ਲੱਗੇ ਕਹਿਣ ਸਿੱਖੋ ਜੇ ਗੁਰੂ ਗ੍ਰੰਥ ਸਾਹਿਬ 'ਤੇ ਸ਼ਰਧਾ ਟਿਕ ਜਾਣਾ, ਸ਼ਰਧਾ ਟਿਕ ਜੇ, ਵਿਸ਼ਵਾਸ ਆ ਜਾ, ਭਰੋਸਾ ਆ ਜਾ। ਕਹਿੰਦੇ ਮੇਰੇ ਜਿੰਨੀ ਸ਼ਕਤੀ ਤਾਂ ਕੀ, ਗੁਰੂ ਗ੍ਰੰਥ ਸਾਹਿਬ 'ਚ ਮੇਰੇ ਨਾਲੋਂ ਕਰੋੜਾਂ ਗੁਣਾ ਸ਼ਕਤੀ ਜ਼ਿਆਦਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਆ ਵੀ ਬੜਾ ਆਨੰਦ ਮਾਣਿਆ, ਆਪ ਲਾ ਲੈਂਦੇ ਹੋ, ਕਈ ਦਿਨਾਂ ਤੋਂ ਚੱਲ ਰਹੇ ਸੀ। ਹਾਂ, ਗੁਰੂ ਗੋਬਿੰਦ ਸਿੰਘ ਨੇ ਸਿੱਖ ਨੂੰ ਚੱਲਣਾ ਹੀ ਸਿਖਾਇਆ। ਇੱਕ ਵਾਰੀ ਕਹਿ ਦਿਓ ਵਾਹਿਗੁਰੂ, ਕਿਉਂਕਿ ਉਹ ਆਪ ਵੀ ਚੱਲੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖ ਨੂੰ ਚੱਲਣਾ ਸਿਖਾਇਆ, ਚੱਲਣਾ ਚੱਲਣਾ ਸਿਖਾਇਆ। ਸਿੱਖੀ ਦੀ ਨੀਂਹ ਭਾਵੇਂ ਗੁਰੂ ਨਾਨਕ ਦੇ ਵੇਲੇ ਰੱਖੀ ਗਈ ਸੀ। ਗੁਰੂ ਕੀ ਸੰਗਤ ਅੱਜ ਤੋਂ 525 ਸਾਲ ਪਹਿਲਾਂ, 550 ਸਾਲ ਪਹਿਲਾਂ ਨਿਰੰਕਾਰ ਨੇ ਆਪਣੇ ਆਪ ਨੂੰ ਗੁਰੂ ਨਾਨਕ ਰੂਪ ਵਿੱਚ ਪ੍ਰਗਟ ਕਰਕੇ 9 ਖੰਡ ਧਰਤੀ 7 ਦੀਪਾਂ ਦਾ ਚੱਕਰ ਲਗਾਇਆ। ਕਦੇ ਰਾਜਿਆਂ ਦੇ, ਕਦੇ ਰਾਣੀਆਂ ਦੇ, ਕਦੇ ਅਮੀਰਾਂ ਦੇ, ਕਦੇ ਗਰੀਬਾਂ ਦੇ ਘਰੇ ਜਾ ਕੇ ਸਾਧ ਸੰਗਤ ਜੀ ਪਰਮੇਸ਼ੁਰ ਤੋਂ ਭੁੱਲੀਆਂ ਰੂਹਾਂ ਨੂੰ ਪਰਮੇਸ਼ੁਰ ਦੇ ਚਰਨਾਂ ਨਾਲ ਜੋੜਿਆ। ਅਸੀਂ ਰੋਜ਼ ਪੜ੍ਹਦੇ ਹਾਂ ਕਿ ਗੁਰੂ ਨਾਨਕ ਆਪ ਨਰਾਇਣ ਕਲਾ ਧਰ ਜਗ ਮੈਂ ਪਰਵਰਿਓ। ਰੱਬ ਨੇ ਮਾਤ ਲੋਕ ਦੀ ਧਰਤੀ 'ਤੇ ਆ ਕੇ ਇੱਕ ਵਾਰੀ ਕਹਿ ਦਿਓ ਵਾਹਿਗੁਰੂ, ਸਾਨੂੰ ਰੱਬ ਨੇ ਕਿਹਾ, ਸਾਨੂੰ ਪਰਮੇਸ਼ੁਰ ਨੇ ਕਿਹਾ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਓ। ਜਦੋਂ ਅਸੀਂ ਮਰ ਕੇ ਪਰਮੇਸ਼ੁਰ ਦੇ ਘਰ 'ਚ ਜਾਵਾਂਗੇ ਨਾ, ਜਾਣਾ ਤਾਂ ਸਭਨਾਂ ਨੂੰ ਹੀ ਪਿਆਰਿਓ, ਅਤੇ ਅਸੀਂ ਜਦੋਂ ਇੱਧਰ ਉੱਧਰ ਦੇ ਜਿਹੜੇ ਮੰਤਰ ਪੜ੍ਹਦੇ ਫਿਰਦੇ ਹਾਂ ਨਾ, ਪਰਮੇਸ਼ੁਰ ਨੇ ਸਾਨੂੰ ਪੁੱਛਣਾ, ਤੁਹਾਨੂੰ ਤਾਂ ਮੈਂ ਕਿਹਾ ਸੀ ਬਾਣੀ ਪੜ੍ਹਿਓ, ਤੁਹਾਨੂੰ ਤਾਂ ਮੈਂ ਆਵਾਜ਼ਾਂ ਮਾਰ ਮਾਰ ਕੇ ਉਪਦੇਸ਼ ਦਿੱਤਾ ਸੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ ਤਾਂ ਗਾਵੋ, ਗੁਰੂ ਕੇਰੀ ਬਾਣੀ ਆ ਸਿਰ ਬਾਣੀ, ਪਰ ਬਿਨਾਂ ਭਾਗਾਂ ਤੋਂ ਨਹੀਂ। ਨਾ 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 ਨਾ, ਬਿਨਾਂ ਭਾਗਾਂ ਤੋਂ ਬਾਣੀ ਗਾਉਣੀ, ਬਾਣੀ ਪੜ੍ਹਨੀ, ਇਹ ਤਾਂ ਬੜੀ ਦੂਰ ਦੀ ਗੱਲ ਹੈ। ਬਿਨਾਂ ਭਾਗਾਂ ਤੋਂ ਤਾਂ ਗੁਰੂ ਘਰ ਜਾਣ ਦਾ ਫੁਰਨਾ ਹੀ ਨਹੀਂ ਬਣਦਾ ਖਾਲਸਾ ਜੀ, ਗੁਰੂ ਘਰ ਜਾਣ ਦਾ ਖਿਆਲ ਹੀ ਨਹੀਂ ਆਉਂਦਾ ਬਿਨਾਂ ਭਾਗਾਂ ਤੋਂ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਆ ਸਿਰ ਬਾਣੀ। ਪਰ ਇਹਨੂੰ ਗਾਉਂਦੇ ਕਿਹੜੇ ਨੇ, ਜਿਨ ਕੋ ਨਦਰ ਕਰਮ ਹੋਵੇ, ਜਿਹਦੇ 'ਤੇ ਗੁਰੂ ਦੀ ਕਿਰਪਾ ਹੋ ਜਾਏ, ਨਦਰ ਹੋ ਜਾਏ। ਨਦਰ ਪਈ ਸੀ ਕੌਡੇ ਰਾਕਸ਼ਸ 'ਤੇ, ਰਾਕਸ਼ਸ ਰਾਕਸ਼ਸ ਨਾ ਰਿਹਾ, ਮਾਫ ਕਰਨਾ, ਰਾਕਸ਼ਸ ਦੇਵਤਾ ਬਣ ਗਿਆ। ਨਜ਼ਰ ਬੰਦੇ ਤਲ ਤਲ ਕੇ ਖਾਣ ਵਾਲਾ ਬੰਦਾ ਦੇਵਤਾ ਬਣ ਗਿਆ। ਨਜ਼ਰ ਪਈ ਭੂਮੀਏ ਚੋਰ 'ਤੇ, ਬਾਬਾ ਨਾਨਕ ਗਿਆ ਹੀ ਉੱਥੇ ਆ ਜਿੱਥੇ ਦੁਨੀਆਂ ਦੇ ਲੋਕ ਰੱਬ ਦਾ ਰਾਹ ਭੁੱਲ ਚੁੱਕੇ ਸਨ। ਖਾਲਸਾ ਜੀ ਇੱਕ ਵਾਰੀ ਕਹਿ ਦਿਓ ਵਾਹਿਗੁਰੂ, ਜਿੱਥੇ ਦੁਨੀਆਂ ਦੇ ਲੋਕ ਰੱਬ ਦਾ ਰਾਹ ਭੁੱਲ ਚੁੱਕੇ ਸਨ, ਪਰਮੇਸ਼ੁਰ ਨੂੰ ਭੁੱਲ ਚੁੱਕੇ ਸਨ, ਗੁਰੂ ਨਾਨਕ ਉੱਥੇ ਗਿਆ ਜਿੱਥੇ ਲੋਕ ਰੱਬ ਨੂੰ ਭੁੱਲ ਚੁੱਕੇ ਸਨ। ਅੱਜ ਦੇ ਸਿੱਖ ਤਾਂ ਰੱਬ ਨੂੰ ਭੁੱਲ ਚੁੱਕੇ ਨੇ। ਖਾਲਸਾ ਜੀ ਇੱਕ ਵਾਰੀ ਕਹਿ ਦਿਓ ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ ਰੱਬ ਆ, ਗੁਰੂ ਗ੍ਰੰਥ ਸਾਹਿਬ ਪਰਮੇਸ਼ੁਰ ਆ, ਗੁਰ ਪਰਮੇਸ਼ੁਰ ਇੱਕੋ ਜਾਣ। ਨਦਰ ਪਈ ਬਾਬੇ ਨਾਨਕ ਦੀ, ਨਦਰ ਸੀ ਨਾ, ਇੱਕ ਵਾਰੀ ਕਹਿ ਦਿਓ ਵਾਹਿਗੁਰੂ, ਨਦਰ ਸੀ, ਨਦਰ ਪਈ ਇੱਕ ਸੱਜਣ ਠੱਗ 'ਤੇ, ਠੱਗੀਆਂ ਕਮਾਉਣ ਵਾਲਾ, ਉਹਨੂੰ ਗੁਰਸਿੱਖ ਬਣਾ ਕੇ ਰੱਖ ਦਿੱਤਾ। ਨਦਰ ਪਈ ਕੌੜੇ ਰੀਠੇ 'ਤੇ, ਰੀਠਾ ਸੁਭਾਅ ਬਦਲ ਗਿਆ, ਸਾਡਾ ਜੀਵਨ ਨਹੀਂ ਬਦਲ ਸਕਿਆ, ਰੀਠਾ ਕੌੜੇ ਤੋਂ ਮਿੱਠਾ।